Astrologers of Desire Institute of Astrological Sciences with All India Astrologers की ओर से आर्य समाज वेद मंदिर मॉडल टाउन जालंधर में प्रथम ज्योतिष सम्मेलन का आयोजन किया गया, जिसका शुभारंभ श्री गीता मंदिर के पंडित लक्ष्मण ने पूजा अर्चना कर हवन यज्ञ में आहुतियां डालकर किया। इस मौके पर पार्षद अरुणा अरोड़ा ने विशेष रूप से उपस्थित होकर इस कार्यक्रम की शुरुआत की। इस दौरान 200 के करीब लोगों ने अपनी एंट्रियां करवाई। इस मौके पर आए हुए ज्योतिषियों की ओर से सटीक भविष्यवाणी की गई, जिससे लोग भी काफी संतुष्ट दिखाई दिए। इस मौके पर अध्यक्ष डॉक्टर आरसी शर्मा ने कहा कि आज उसकी यूनिवर्सिटी का भी उद्घाटन है, जिसका शुभारंभ पार्षद अरुणा अरोड़ा, अध्यक्ष डॉक्टर आरसी शर्मा, प्रधान सुरेश शर्मा, उपाध्यक्ष आशिमा अरोड़ा द्वारा किया गया। वहीं इस सम्मेलन के समापन समारोह में दैनिक सवेरा के मुख्य संपादक शीतल विज और जूनियर जोरावर हेनरी ने बतौर मुख्य अतिथि शिरकत कर की, जिनका स्वागत अध्यक्ष डॉक्टर आरसी शर्मा व उनकी टीम द्वारा किया गया। इस दौरान संस्था के सभी सदस्यों की ओर से दैनिक सवेरा के मुख्य संपादक शीतल विज और जूनियर जोरावर हेनरी को विशेष रूप से सम्मानित भी किया गया। इस मौके पर पंडित योगेश शर्मा, ममता शर्मा, ज्योति शर्मा, केशव भल्ला, सुमित शर्मा, विवेक शर्मा, शुभम मकानी, साहिल अरोड़ा, करण कुमार, अशोक शर्मा, संजीव शर्मा, महेश सुबाड़ी सहित एसोसिएशन के सभी सदस्यगण मौजूद रहे। जालंधर से हलचल के लिए सुदेश भगत की रिपोर्ट। ਇਸੇ ਜਗ੍ਹਾ ਤੇ ਇਸੇ ਤਰ੍ਹਾਂ ਹੀ ਸਟਾਲ ਲਗਾ ਕੇ ਸ਼ਹਿਰ ਵਾਸੀ ਆਣ, ਉਹਨਾਂ ਨੂੰ ਜੋਤਾ ਦਿਓ ਔਰ ਫਾਇਦਾ ਜਿਹੜਾ ਮੀਡੀਆ ਦਾ ਕੰਮ ਹੈ ਉਹ ਤੁਸੀਂ ਸਾਨੂੰ ਦੇ ਦਿਓ ਕਿ ਜਿਹੜੀ ਇਹ ਤੁਹਾਡੀ ਪ੍ਰਿਆਸ ਹੈ ਇਹਦੀ ਅਵੇਅਰਨੈਸ ਅਸੀਂ ਕਰਾਂਗੇ ਹੋਰ ਮੀਡੀਆ ਦਾ ਦੱਸਿਆ ਜੋ ਕੰਮ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਸਾਰੀ ਸੰਸਥਾ ਬਹੁਤ ਧੰਨਵਾਦੀ ਹੈ ਔਰ ਮੈਨੂੰ ਖੁਸ਼ੀ ਵੀ ਹੈ ਇਸ ਗੱਲ ਦੀ ਕਿ ਇਸ ਪ੍ਰੋਫੈਸ਼ਨ ਨੂੰ ਜਿਹੜੇ 6 ਸਟੇਟਾਂ ਵਿੱਚ ਯੂਨੀਵਰਸਿਟੀ ਨੇ ਬਣਾ ਲਿਆ ਇਹ ਵੀ ਬੜੀ ਵੱਡੀ ਗੱਲ ਛੋਟੀ ਗੱਲ ਨਹੀਂ ਪਰ ਫਿਰ ਤੁਹਾਡਾ ਸਾਰਿਆਂ ਬਹੁਤ ਧੰਨਵਾਦ ਔਰ ਪਰਿਵਾਰ ਦਾ ਤੁਹਾਡੇ ਉੱਤੇ ਸਿੱਧੇ ਪਰਿਵਾਰ ਤੁਹਾਨੂੰ ਚਾਹੀ ਹੈ ਮੈਂ ਡਾਕਟਰ ਆਸ਼ੀ ਸ਼ਰਮਾ ਡਿਜ਼ਾਇਰ ਇੰਸਟੀਚਿਊਟ ਨਾਓ ਡਿਜ਼ਾਇਰ ਯੂਨੀਵਰਸਿਟੀ ਤੋਂ ਸਾਰੇ ਆਪਣੇ ਵਿਊਰਸ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਜਿਹੜਾ ਅਸੀਂ ਆਰਿਆ ਸਮਾਜ ਮੰਦਿਰ ਦੇ ਵਿੱਚ 10 ਅਕਤੂਬਰ 2021 ਸੰਡੇ ਨੂੰ ਇਹ ਸੰਮੇਲਨ ਕਰਾਇਆ ਹੈ ਜਿਹਦਾ ਵਿਧੀ ਪੂਰਵਕ ਸਾਡਾ ਉਦਘਾਟਨ ਇਲਾਕਾ ਕੌਂਸਲ ਸ਼੍ਰੀਮਤੀ ਅਰੁਣਾ ਅਰੋੜਾ ਜੀ ਨੇ ਕੀਤਾ ਉਸ ਤੋਂ ਬਾਅਦ ਸਾਡੇ ਸ਼ਾਮ ਦਾ ਸਮਾਪਨ ਸ਼੍ਰੀ ਸ਼ੀਤਲ ਵਿਜ ਜੀ ਅਰੁਣਾ ਅਰੋੜਾ ਜੀ ਔਰ ਅਵਤਾਰ ਹੈਨਰੀ ਦੇ ਪੁੱਤਰ ਜੋਰਾਵਰ ਹਰਵਰ ਹੈਨਰੀ ਜੀ ਨੇ ਇਹ ਸੰਪੰਨ ਕੀਤਾ ਹੈ ਇਹ ਸਾਡਾ ਸਕਸੈਸਫੁਲ ਫੰਕਸ਼ਨ ਰਿਹਾ ਅੱਜ ਦੇ ਵਿੱਚ ਸਾਡੇ ਕੋਲ 200 ਦੇ ਕਰੀਬ ਐਂਟਰੀਜ਼ ਆਈਆਂ ਲੇਕਿਨ ਇਹ ਸਾਡਾ ਸੰਮੇਲਨ ਪਹਿਲਾਂ ਸੀ ਇਹਦੇ ਵਿੱਚ ਅਸੀਂ ਕਾਫੀ ਸਾਡੇ 'ਚ ਵੀ ਕਮੀਆਂ ਹੋਣਗੀਆਂ ਇਹ ਤਾਂ ਪਬਲਿਕ ਹੀ ਦੱਸੇਗੀ ਕਿ ਸਾਡੇ 'ਚ ਕੀ ਕਮੀਆਂ ਫਿਰ ਵੀ ਉਸ ਕਮੀਆਂ ਨੂੰ ਅਸੀਂ ਇੱਕ ਚੈਲੇਂਜ ਦੇ ਤੌਰ 'ਤੇ ਲੈਂਦੇ ਹੋਏ ਅਸੀਂ ਉਸ ਚੈਲੇਂਜ ਨੂੰ ਐਕਸੈਪਟ ਕਰਦੇ ਹਾਂ ਤਾਂ ਕਿ ਅਗਲੇ ਸੰਮੇਲਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਅਸੀਂ ਕਵਰ ਕਰ ਲਈਏ ਡਾਕਟਰ ਸਾਹਿਬ ਥੈਂਕ ਯੂ ਸੋ ਮਚ ਚਾਂਸ ਦਿੱਤਾ ਜੀ ਕੀ ਕਹਿੰਦੇ ਆ ਬਹੁਤ ਸਾਰੇ ਇਤਿਹਾਸਿਕ ਜਗ੍ਹਾ 'ਤੇ ਕੀ ਕਹਿੰਦੇ ਬੋਲਣ ਦੇ ਲਈ ਜੀ ਇਹ ਸਾਡੇ ਇੰਡੀਆ ਦੇ ਕਲਚਰ ਅਤੇ ਸਾਇੰਸ ਦੇ ਲਈ ਬਹੁਤ ਮਹਾਨ ਦਿਨ ਹੈ ਜੀ ਕਿ ਇੰਨਾ ਇੰਪੋਰਟੈਂਟ ਐਸਟ੍ਰੋਲੋਜੀ ਨੂੰ ਕੀ ਕਹਿੰਦੇ ਸਾਇੰਸ ਦੇ ਕੀ ਕਹਿੰਦੇ ਆ ਬਰਾਬਰ ਲੈ ਕੇ ਆ ਦਿੱਤਾ ਜਾ ਰਿਹਾ ਬਹੁਤ ਸਾਰੇ ਲੋਕ ਸਾਡੀ ਸਾਇੰਸ ਬਾਰੇ ਮਾੜਾ ਕਹਿੰਦੇ ਆ ਪਰ ਪ੍ਰੋਫੈਸਰ ਸਾਹਿਬ ਡਾਕਟਰ ਸਾਹਿਬ ਦੇ ਕਰਕੇ ਇਹਨੂੰ ਦੀ ਪ੍ਰੋਪਰ ਰੁਤਬਾ ਮਿਲੇਗਾ ਹੈਨਰੀ ਸਾਹਿਬ ਜੀ ਦੇ ਪਰਿਵਾਰ ਦਾ ਤਹਿ ਦਿਲੋਂ ਸ਼ੁਕਰ ਗੁਜ਼ਾਰ ਆ ਜੀ ਧੰਨਵਾਦ ਕਰਦਾ ਉਹਨਾਂ ਦਾ ਉਹਨਾਂ ਕੋਲ ਟਾਈਮ ਨਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੇ ਛੋਟੇ ਬੇਟੇ ਨੂੰ ਸਾਡੇ ਕੋਲ ਭੇਜਿਆ ਔਰ ਸਾਡੇ ਇਸ ਪ੍ਰੋਗਰਾਮ ਨੂੰ 4 ਚੰਦ ਲਗਾਏ ਅਸੀਂ ਸਾਰੇ ਹੀ ਮੈਂਬਰ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਸ਼ੀਤਲ ਔਰ ਸ਼ੀਤਲ ਵਿੱਚ ਜੀ ਔਰ ਅਸੀਂ ਸਾਰੇ ਐਸਟ੍ਰੋਲੋਜਰਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸ਼ੀਤਲ ਵਿੱਚ ਜੀ ਦਾ ਵੀ ਧੰਨਵਾਦ ਕਰਦੇ ਹਾਂ ਉਹਨਾਂ ਨੇ ਆਪਣੇ ਇੰਨੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਸਾਡੇ ਇੱਥੇ ਹਾਜ਼ਰੀ ਲਈ ਔਰ ਅਰੁਣਾ ਅਰੋੜਾ ਜੀ ਦਾ ਵੀ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ पहले तो मैं मीडिया का बहुत धन्यवाद करना चाहूँगा जी जिन्होंने हमारी कवरेज की और इतना हमें हमारा हौसला बढ़ाया सब लोगों ने आके और 3 दिन से आप हमारे साथ हो शुरू से ही आप हमारे साथ हो वैसे तो
और बहुत अच्छा लगा। मैं डॉक्टर आरसी शर्मा का भी सबसे पहले शुक्रगुजार हूँ कि इन्होंने मुझे मौका दिया इतनी बड़ी संस्था के साथ जुड़ने का। ये हमारा पहला प्रयास है और छोटा सा पौधा हमने लगाया है और हम आपको वचन देते हैं, हम सब लोग मिलकर आपको वचन देते हैं कि इस पौधे को हम बहुत बड़ा पेड़ बना के छोड़ेंगे और देश विदेश तक इसका जो है नाम हम आगे लेके जाएंगे। बस आप सब लोगों को हमें आशीर्वाद चाहिए, डॉक्टर का आशीर्वाद चाहिए और बस इतना ही कहना चाहूँगा जी।